and my heart beats. हेलो एवरीवन, कल चलता डे सारे दा, मेरा नाम है पवन गुजराल है, तो ही सारे देख रहे हो मेरा यूट्यूब चैनल। सो अज दा प्लान ये है, मैं जस्ट काम तो वेला होया ही है, आंखों में नींद भरी है अभी भी। सो मैं काम तो जस्ट वेला होया ही सीगा ते घर आंदे आंदे, मतलब जदे मैं घर पहुंचा 2:30 बजे, क्योंकि घंटा लग जांदा है ना, ते घर दे हले निकलन ही लगे सीगे बाहर, ते घर दा कुछ समान समून भी लेके आना सीगा, कॉस्को चले सी बेसिकली, ते बस आपां ग्राज च इंटरसेप्ट कर लिया आपां। सो मैं क्या, मैं भी जाऊँगा मसा, मैनू हफ्ते बाद 2 छुट्टियाँ आई हैं, तो नौना बच्चा भी घूमना चाहता। सो मैं जस्ट नहा धो के फ्रैश फ्रुश हो के तैयार त्यूर हो गया, तो हूँ मैं बस पाई नहीं ना, लेट हो जाऊंगे, नहीं तोड़े ना की गल आप राज भी मार लाँगे, नहीं तो गल तो पहले ना गाला पै जाएगी। और ठंड बहुत ज़्यादा, मतलब हुणे मैं जस्ट बोलिया ठंड बहुत ज़्यादा तो धुप निकल आई, ये बार लिटरली ठंड बहुत ज़्यादा, तो अज एकदम गर्म पानी नाल नहा के ना शरीर जहा खुल गया। चलिए फिर चलो। सब 5 मिनट पहला मेरे कपड़े दूजे सीगे, मैं कपड़े चेंज कर ले, और ना पता नहीं कोई चीज़ लगी हुई है कपड़े दे विच ना, मतलब और चुभ रही सी मैनू कोई चीज़ सिंपल जिहा बंदा, तो मैं अनकंफर्टेबल क्यों होना। सो हाँ, मेरा कुछ अटायर है, ठीक है जी। एंड मैं तुम्हें ये कहना चाहना, आज उत्ते कदी ना ले यार, ये ओनित्सुका टाइगर है, तो मैंने सीखा कि कंफर्टेबल हो गए या जिवें स्पोर्टी लुक जो होंगे ना, मैं लिते थे, बट ये इन्ना अनकंफर्टेबल जुत्ता जिसका हिसाब नहीं, मैं तो पाया कि पता अज खुल जाए थोड़ा जा होर, मेरे पैर के हिसाब में एडजस्ट हो जाए, हूँ तक खोया नहीं। देखो यू नो व्हाट वी कॉल रेनबो इन हिंदी, नहीं तल बारिश नहीं कहते हैं, रेन आप बोलते हैं मुश्क, और ही रेनबो कितनी क्लियर होगी ना, दसो मैं नहीं पता रेनबो दी हिंदी पंजाबी च की कहने हैं, रेनबो ही कहने हैं पंजाबी च, भी रेनबो कहने पॉन्टी चेंज है, चीज तो सेम ही है। चलो एक वर्ड दसदा शायद हुण तां याद आ जाए, धनुष इंद्रधनुष धनुष, वैसे तो धनुष हिंदी वर्ड वैसे कुछ और मतलब नहीं है, धनुष जो बाण होता है, सही गल। पहला स्टॉप है साडा लाइटिंग लीडर्स के उत्ते, कि एक बार ना घर लई होर थोड़ी लाइटा चाहीदियां सीगियां, मैं कहा आपां देख लीए। जल्दी क्यों की जो महंगी लग रही थी। सो लाइट आप ले ली है, हम आप चले कॉस्को, यार बदल अगे कितने सोने लग रहा है ना, फाइनली कॉस्को तो पहुंच गए, ठंड बहुत है जिन्होंने आप मेजर विंटर काल कहने हैं, भाई साहब बड़ी हवा चलती पी है, चंगा घर ही बह जाता सो जाता खा पी लैंदा, लावा टीवी भी फाइनल होएगा, घर वास्ते ना टीवी चाहिए सीगा, मतलब रूम वास्ते, घर च तो 2 लगे हुए हूँ, अपने अपने रूम च भी ला लिए,
जट्टा जे तू मेरी वीडियो देखेगा आ लैपटॉप लगे हुए हैं तेरे बजट वाले देखी जाओ तेरे को आप ही दिखा दे ठीक है परफेक्ट इतना तो इदा पे समान जिमें फ्री च मिल रहा है हाँ 40 का भाई इन्हों दोनों का डिस्काउंट्स है 90 डॉलर इन्हों का डिस्काउंट्स है हल अल यार नहीं तो है हल अल जेब च भी आ जाता आ थोड़ा जहा हो जाता कम जेब च भी आ जाता इंडियन मार्केट से ब्रिटलिंग की किन्नी कॉपी विकती है 30,000 डॉलर की घड़ी है इंडिया च लोगों ने कॉपी बना बना के ना 2,200 रुपये की बेचते पे है बाई गॉड 30,000 डॉलर की घड़ी है 15 लाख की देखो मगर प्यार से बस इन्होंने डॉट गलत नहीं लाता है 299.99 नहीं होना चाहिए 3 लाख डॉलर की घड़ी 30,000 ब्रिटलिंग 500 डॉलर की ਇਹ ਕਿੰਨਾ ਫਿਰ 500 GB ਮਿਲ ਰਿਹਾ ਨਾ ਜੀਬੀ ਦਾ ਦੇ ਪਰ ਤੈਨੂੰ ਲੇਟੈਸਟ ਵੀ ਤਾਂ ਮਿਲ ਰਿਹਾ ਨਾ ਤੂੰ ਉੱਥੇ ਸੈਕਿੰਡ ਹੈਂਡ ਲੈ ਰਿਹਾ ਸੀ $400 ਦਾ 420 ਦਾ 409 ਜਾਂ 408 ਕਿੰਨੇ ਦਾ ਲਾਇਆ ਸੀ ਇਹਨੇ 268 409 ਦਾ ਪਲੇ ਸਟੇਸ਼ਨ ਮਿਲ ਰਹੀ ਹੈ ਨਾ ਐਕਸਬਾਕਸ ਵੀ ਦਾ ਨਾਰਮਲ ਵਾਲਾ ਉਹਨੇ ਲਾਇਆ 300 ਪਲੱਸ ਦਾ ਲਾਇਆ ਸੀਗਾ ਆ ਤੇਰਾ ਉਹ ਜਿਹੜਾ ਪਤਲੇ ਵਾਲਾ ਜਿਹੜਾ ਹਾਂ ਪਰ ਇਹਦੇ ਨਾਲ ਇੱਕੋ ਹੀ ਦਿੰਦੇ ਆ ਇੱਕੋ ਰਿਮੋਟ ਆ ਬੜੇ ਵੀ ਨਹੀਂ ਇਹ ਤੈਨੂੰ ਹਾਰਵੇ ਨੋਰਮਨ ਤਾਂ ਇਹ ਵੀ ਤੈਨੂੰ ਸਸਤਾ ਮਿਲ ਰਿਹਾ ਕਿ ਆ ਵਾਲਾ ਕੋਸਕੋ ਐਪਿੰਗ ਵਾਲੇ 'ਚ ਨਾ ਫਿਰ ਵੀ ਥੋੜ੍ਹੀ ਵਰਾਇਟੀ ਮੈਨੂੰ ਠੀਕ ਲੱਗ ਰਹੀ ਹੈ ਮੈਂ ਇੱਕ ਵਾਰ ਡੋਕਲੈਂਡਸ ਗਿਆ ਸੀਗਾ ਮੈਨੂੰ ਇੱਦਾਂ ਲੱਗਾ ਯਾਰ ਇੱਕ ਚੀਜ਼ਾਂ ਮਿਲਦੀਆਂ ਨਹੀਂ ਐਂਡ ਦੂਜੀ ਗੱਲ ਇਹ ਹੈ ਕਿ ਬੜੀ ਦੇਰ ਤੋਂ ਨਾ ਮੈਨੂੰ ਕੋਸਕੋ ਦੇ ਵਿੱਚ ਜੌਨੀ ਵਾਕਰਸ ਦੀ ਕੋਈ ਦਾਰੂ ਨਹੀਂ ਮਿਲ ਰਹੀ ਜੇ ਤੁਹਾਡੇ 'ਚੋਂ ਵੀ ਕਿਸੇ ਨੇ ਇੱਦਾਂ ਦਾ ਐਕਸਪੀਰੀਅੰਸ ਕੀਤਾ ਦੱਸਿਓ ਜ਼ਰੂਰ ਕਿਸੇ ਤੋਂ ਢੇਰੀ ਗਿਰ ਗਈ ਹੋਣੀ ਪੱਕੀ ਗੱਲ ਦਾ ਇੰਨੀ ਮਹਿੰਗੀ ਸ਼ਰਾਬ ਪੀ ਕੇ ਜੇ ਚੜੀ ਵੀ ਨਹੀਂ ਫਿਰ ਫਾਇਦਾ ਕੀ ਹੋਵੇ ਐਡੇ ਪੈਸੇ ਖਰਾਬ ਹੋ ਜਾਣਗੇ ਹੈ ਨਹੀਂ ਕੋਸਕੋ ਨੇ ਵੀ ਨਾ ਮਤਲਬ ਜ਼ਿਆਦਾ ਜਿਵੇਂ ਕੰਟਰੈਕਟ ਖਤਮ ਹੋ ਜਾਣਾ ਰਿਨਿਊ ਕਰਾਉਣਗੇ ਜੌਨੀ ਵਾਕਰ ਮਿਲੀ ਨਹੀਂ ਫਾਈਨਲੀ ਜਿਸ ਚੀਜ਼ ਦੀ ਤੂੰ ਇੰਨਾ ਇੰਤਜ਼ਾਰ ਕਰ ਰਿਹਾ ਤੇਰਾ ਵੀ ਫੂਡ ਆ ਹੀ ਗਿਆ ਨਾਲੇ ਐਡਲਟ ਹੈ ਪੱਕੀ ਗੱਲ ਸੋ ਆਪਾਂ ਆਪਣਾ ਤਾਂ ਫੇਵਰੇਟ ਕਰਾ ਲਿਆ ਹੌਟ ਡੋਗ ਠੀਕ ਹੈ ਜੀ ਅਤੇ ਬਾਕੀ ਵੀ ਘਰਦਿਆਂ ਨੇ ਸਲਾਈਸ ਪੀਜ਼ਾ ਸਲਾਈਸ ਕਰਾਇਆ ਅਤੇ ਬੋਬਾ ਟੀ ਬਬਲ ਸਸਤਾ ਐਂਡ ਟਿਕਾਊ ਬੈਨੀਫਿਟ ਹੈਗਾ ਮੇਰਾ ਵਲੌਗ ਦੇਖਣ ਦਾ ਕਿ ਸਭ ਨੂੰ ਪਤਾ ਇਹ ਵੀ ਲੱਗ ਜਾਏ ਕੋਸਕੋ ਵਾਲੇ ਹੁਣ ਬਟਰ ਚਿਕਨ ਪਾਏ ਵੀ ਦੇਣ ਲੱਗ ਗਏ ਹਨ Can we skip to the good part? Yeah, let's kill our chip. ਤੋ ਸਵੇਰੇ ਘਰ ਦਾ ਸਾਰਾ ਸਮਾਨ ਸਮੂਨ ਲੈ ਕੇ ਤੇ ਥੋੜੀ ਦੇਰ ਫਿਰ ਰੈਸਟ ਰੂਸਟ ਕਰਕੇ ਆਪਾਂ ਆਏ ਸੀਗੇ ਸਿਟੀ ਜਾਣ ਲੱਗੇ ਸੀ ਬੇਸਿਕਲੀ ਤਾਂ ਸੈਟਰਡੇ ਨਾਈਟ ਇੰਜੋਏ ਕਰਨ ਲਈ ਉਸ ਤੋਂ ਪਹਿਲਾਂ ਕਈਆਂ ਨੇ ਸਾਨੂੰ ਰეკਮੈਂਡ ਕੀਤਾ ਸੀਗਾ ਕਿ ਇੱਕ ਵਾਰ ਨਾ ਜੰਨਤ ਦਾ ਚਿਕਨ ਦੀ ਵੈਰਾਈਟੀ ਟਰਾਈ ਕਰੋ ਸੋ ਅਸੀਂ ਕਿਹਾ ਵਾਈ ਨਾਟ ਥੈਂਕ ਯੂ ਆਈ ਡੋਨਟ ਨੋ ਮੈਂ ਇੱਥੇ ਫਿਲਮ ਕਰ ਸਕਦਾ ਕਿ ਨਹੀਂ ਬਟ ਅਸੀਂ ਇੱਥੇ ਕਰਾਊਨ ਆਏ ਹੋਏ ਸੀਗੇ ਅਤੇ ਵਧੀਆ ਆਪਣਾ ਕਸੀਨੋ ਦਾ ਆਪਣਾ ਗੇਮ ਚੱਲ ਰਹੀ ਸੀਗੀ ਅਤੇ ਮੈਂ 200 ਲਾਏ ਸੀਗੇ ਅਤੇ 150 ਦਾ ਵਾਪਸ ਆ ਗਿਆ 50 ਹਾਰ ਗਿਆ ਚਲੋ ਕੋਈ ਚੱਕਰ ਨਹੀਂ ਬਾਕੀ ਲੈਟਸ ਸੀ ਅੱਗੇ ਕੀ ਬਣਦਾ ਕਿੰਨੇ ਦਾ ਲਾਇਆ ਸੀ ਜੋਕਰ ਜਿੱਤਿਆ ਇੱਕ
3-1 or 5-1 मतलब बहुत क्लोज कॉल चल रही हैं तेरी हैं भाई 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 एक कदम लेफ्ट जाओ यार मैंने एक वीडियो बनाया किन्हें जीत गया मैं जीते हैं $700 ते किन्हें लाए सी मैं लाए सी $200 लाए 700 बन गया मैं 1500 जीत गया सी बाद फिर हारे भी हैं पर 700 प्लस है और बड़ी गल दी रिकवरी भी होगी वैसे $900 है उसमें 200 मेरे अपने हैं 700 मतलब प्रॉफिट है प्रॉफिट 700 प्रॉफिट है 900 बट यार बंदा 500 जीत गया ही यार तू 1500 जीत के सॉरी मैं पहला जीते आया 450 ठीक है फिर उस बाद सारे हार गया फिर मैं जीते 250 फिर वो भी हार गया शिट तो बाद फिर मैं बनाए आई थिंक $1300 ਇੱਕ ਵਾਰ ਜੀ ਮੈਂ ਕਿਵੇਂ ਖੇਡਦੇ ਖੇਡਦੇ 1300 ਬਣ ਗਿਆ ਸੀਗਾ ਨਾਈਸ 1300 ਤੋਂ ਫਿਰ ਫਰਦਰ ਮੈਂ ਜਿਵੇਂ 2-400 ਦਾ ਹੋਰ ਖੇਡ ਲਿਆ ਤੇ ਕਰ ਕਰਾਉਂਗੇ ਮਤਲਬ $900 ਜੇਬ ਚ ਆ ਗਿਆ ਮੇਰੇ ਜਿਸ ਚ 200 ਮੇਰਾ ਆਪਣਾ ਸੀ ਤੇ 700 ਪ੍ਰੋਫਿਟ ਕਿੰਨੇ ਜਿੱਤੇ ਤੇ ਕਿੰਨੇ ਜਿੱਤੇ ਆਈ ਲਾਸਟ $100 ਮੈਂ ਨੋ ਪ੍ਰੋਫਿਟ ਨੋ ਲਾਸ ਮੈਨੂੰ ਜਿਵੇਂ ਪਤਾ ਲੱਗਾ ਕਿ ਮੈਂ 200 ਮੇਰੇ ਪੂਰੇ ਹੋਏ ਵਾਪਸ ਦੇ ਨਾਲ ਚਿੱਪਾ ਕਢਾ ਲਿਆ ਗੁੱਡ ਆਨ ਯੂ ਰਾਈਟ ਆਈ ਲਾਸਟ $100 ਆਈ ਨੈਵਰ ਵਿਨ ਆਪਾਂ ਪਾਰਟੀ ਕਰਨ ਲਈ ਸਿਟੀ ਆਏ ਹੋਏ ਸੀਗੇ ਤੇ ਭਾਈ ਹੁਣੀ ਆਪਾਂ ਸਾਰੇ ਜਿੱਤ ਗਏ ਹਨਾ ਉਹ 1500 ਜਿੱਤ ਗਏ ਮੈਨੂੰ ਪਤਾ ਵੀ ਨਹੀਂਗਾ ਬੜੋ 1500 ਜਿੱਤ ਗਏ ਸੀਗੇ ਬਟ ਨੰਦ ਲੈਸ ਉਹ ਕਹਿੰਦੇ ਕਿ ਮੈਂ ਫਿਰ ਤੋਂ ਖੇਡਣ ਲੱਗ ਗਿਆ ਤੇ ਉਹ 700-800 ਪ੍ਰੋਫਿਟ ਕਮਾ ਕੇ ਗਏ 700 ਮੇਰੇ ਖਿਆਲ ਤੋਂ ਹਨਾ 700 ਪ੍ਰੋਫਿਟ ਵੀ ਕਮਾ ਕੇ ਗਏ ਆ ਸੋ ਸਿਟੀ ਆਉਣਾ ਗੈਂਬਲਿੰਗ ਕਰਨਾ ਕਸੀਨੋ ਜਾਣਾ ਬਹੁਤ ਵਧੀਆ ਰਿਹਾ ਬਹੁਤ ਫਨ ਕੀਤਾ ਨੋ ਡਾਊਟ ਕਿਉਂਕਿ ਪਤਾ ਕੀ ਹੈ ਮੈਂ ਤੁਹਾਨੂੰ ਜਿਹੜੀ ਕਲਿਪਿੰਗ ਸਿਖਾਈ ਹੈ ਨਾ ਮੈਂ ਉਹ ਵੀ ਬਹੁਤ ਡਰਦੇ ਦਿਖਾਈ ਹਾਂ ਕਿਉਂਕਿ ਆਪਾਂ ਅਲਾਊਡ ਨਹੀਂ ਹੈਗੇ ਵੀਡੀਓਗ੍ਰਾਫੀ ਫੋਟੋਗ੍ਰਾਫੀ ਕਰਨਾ ਕਸੀਨੋ ਦੇ ਵਿੱਚ ਸੋ ਤੁਸੀਂ ਸਮਝ ਸਕਦੇ ਹੋ ਕਿ ਇੱਕ ਜਿਹੜਾ ਮੈਂ ਰਿਸਕ ਲਿੱਤਾ ਵੀਡੀਓ ਬਣਾਉਣ ਦਾ ਸੋ ਉਹ ਬੜਾ ਔਖਾ ਸੀਗਾ ਬਟ ਨੰਦਲੈਸ ਪ੍ਰੋਫਿਟ ਹੋਇਆ ਮਤਲਬ ਠੀਕ ਹੈ ਇੰਜੋਏ ਵੀ ਕੀਤਾ ਹਨਾ ਮਤਲਬ ਇਟਸ ਨੋਟ ਲਾਈਕ ਕਿ ਆਪਾਂ ਇਕੱਲੇ ਪ੍ਰੋਫਿਟ ਦੀ ਗੱਲ ਕਰੀਏ ਆਪਾਂ ਇੰਜੋਏ ਕਰਦੇ ਲਿਟਰਲੀ ਮੈਂ ਦੇਖ ਰਿਹਾ ਸੀਗਾ ਭਾਈ ਬਹੁਤ ਖੁਸ਼ ਸੀਗੇ ਖੇਡਦੇ ਵੇਲੇ ਵੀ ਅਤੇ ਚਲੋ ਪ੍ਰੋਫਿਟ ਹੋਇਆ ਬਹੁਤ ਵਧੀਆ ਗੱਲ ਆ ਅਤੇ ਹੁਣ ਆਪਾਂ ਆਏ ਹੋਏ ਹਾਂ CBD ਕਬਾਬਸ ਵੀਕਐਂਡ ਤਾਂ ਇੰਜੋਏ ਫਿਰ ਕਰਾਂਗੇ ਹੀ ਹੈ ਸੋ ਕੱਲ੍ਹ ਦੀ ਰਾਤ ਬਹੁਤ ਵਧੀਆ ਸੀਗੀ ਮਤਲਬ ਆਪਾਂ CBD ਕੋ ਵਾਪਸ ਤੋਂ ਬਾਅਦ ਫਿਰ ਇੱਦਾਂ ਸੀਗਾ ਕਿ ਚੈਪਲ ਸਟਰੀਟ ਚਲੇ ਗਏ ਸੀਗੇ ਅਤੇ ਪਾਰਟੀ ਪੁਟੀ ਕਰਦੇ ਰਹੇ ਅਤੇ ਧਿਆਨ ਨਹੀਂ ਰਿਹਾ ਉੱਥੇ ਵਲੋਗਿੰਗ ਕਰਨਾ ਅਤੇ ਬਟ ਆਲ ਇਨ ਆਲ ਬਹੁਤ ਵਧੀਆ ਫਨ ਸੀਗਾ ਐਂਡ ਜਿਹੜੀ ਆਪਾਂ ਲਾਈਟ ਵੀ ਲੈ ਕੇ ਆਏ ਨਾ ਮੈਂ ਤੁਹਾਨੂੰ ਮੋਸਟ ਲਾਈਕਲੀ ਅਗਲੇ ਵਲੋਗ 'ਚ ਦਿਖਾ ਦੂੰਗਾ ਕਿਉਂਕਿ ਉਹ ਹਲੇ ਪੈਕਡ ਹੀ ਹੈਗੀ ਹੈ ਇਲੈਕਟ੍ਰੀਸ਼ੀਅਨ ਅੱਜ ਜਾਂ ਕੱਲ੍ਹ ਆਊਗਾ ਅਤੇ ਉਹ ਫਿਕਸ ਅਪ ਕਰ ਦੇਗਾ ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਨਾ ਔਨ ਕਰਕੇ ਕਿਉਂਕਿ ਉਹ TV ਨੂਕ ਦੇ ਵਿੱਚ ਲਾ ਰਿਹਾ ਫਿਰ ਔਨ ਕਰਕੇ ਪ੍ਰੋਪਰ ਉਹਦਾ ਦਿਖਾਵਾਂਗੇ ਕਿ ਕਿਵੇਂ ਦੀ ਲਾਈਟ ਲਿੱਤੀ ਸੀਗੀ ਵੈਸੇ ਤੁਸੀਂ ਵੀਡੀਓ ਦੇ ਵਿੱਚ ਉਹ ਲਾਈਟ ਦੇਖੀ ਹੈ ਐਂਡਿੰਗ ਫਰੇਮ ਦੇ ਵਿੱਚ ਬਟ ਨੰਦਲੈਸ ਕੋਈ ਨਹੀਂ ਦਿਖਾਊਂਗਾ ਮੈਂ ਤੁਹਾਨੂੰ ਪ੍ਰੋਪਰਲੀ ਕਿ ਕਿਹੜੀ ਲਾਈਟ ਲਿੱਤੀ ਸੀਗੀ ਐਂਡ ਹੁਣ ਤਾਂ ਮੈਂ ਵਲੋਗ ਨਾ ਕੱਲ੍ਹ ਐਂਡ ਕਰਨਾ ਭੁੱਲ ਗਿਆ ਸੀਗਾ ਅਤੇ ਹੁਣ ਕਰਦਾ ਆਈ ਹੋਪ ਤੁਹਾਨੂੰ ਆਹ ਵਲੋਗ ਵਧੀਆ ਲੱਗਿਆ ਹੋਵੇ ਜੇ ਵਧੀਆ ਲੱਗਿਆ ਤਾਂ ਡੂ ਸ਼ੇਅਰ ਇਟ ਵਿਦ ਯੋਰ ਫਰੈਂਡਸ ਅਤੇ ਸਬਸਕ੍ਰਾਈਬ ਟੂ ਮਾਈ ਚੈਨਲ ਲਾਈਕ ਦਿਸ ਵੀਡੀਓ ਐਂਡ ਕਮੈਂਟ ਡਾਊਨ ਤੁਹਾਨੂੰ ਵੀਡੀਓ 'ਚ ਕੀ ਵਧੀਆ ਲੱਗਿਆ ਸੋ ਦੈਟ ਮੈਂ ਉੱਦਾਂ ਦਾ ਇੱਕ ਕੰਟੈਂਟ ਜਾਂ ਉੱਦਾਂ ਦੀ ਇੱਕ ਜੋਨਰ ਦੀ ਚੀਜ਼ ਤੁਹਾਡੇ ਅੱਗੇ ਹੋਰ ਪ੍ਰਜੈਂਟ ਕਰ ਸਕਾਂ ਟਿਲ ਦੈਨ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਤਦ ਤੱਕ ਰੱਬ ਰਾਖਾ